आम जो है बहुत गंभीर मसले बारे गलबात करना है। बहुत बार ऐसी कार चलाने या वहीकल चलाने सानू कहा जाता फोन की वरतों ना करे, फोन की वरतों नहीं करनी चाहिए, पर फोन की वरतों किनू कहा जाता की तुहाडा फोन पासे पिया वजी जाता तो तुहानू टिकट मिल सकती है कि उसते मैसेज आ गया तुसी देख लिया उहदी टिकट मिल सकती है। असीं मैप देखने लई फोन सामने ला लैंदे की उह गलत आ। ਇਹਦੇ ਸੰਬੰਧੀ ਅਸੀਂ ਗੱਲਬਾਤ ਕਰਨ ਦੇ ਲਈ ਪ੍ਰਸਿੱਧ ਵਕੀਲ ਬ੍ਰਿਜਮੋਹਨ ਜੀ ਕੋਲ ਆਏ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬ੍ਰਿਜਮੋਹਨ ਜੀ, ਜਿਵੇਂ ਅਸੀਂ ਕਹਿੰਦੇ ਹਾਂ ਕਿ ਡਿਸਟਰੈਕਟਿਵ ਡਰਾਈਵਿੰਗ ਜਾਂ ਫੋਨ ਨਹੀਂ ਵਰਤਣਾ ਚਾਹੀਦਾ, ਫੋਨ ਦੀ ਵਰਤੋਂ ਕਿਹਨੂੰ ਕਿਹਾ ਜਾਂਦਾ? ਜਦ ਆਪਾਂ ਡਰਾਈਵਿੰਗ ਅਫੈਂਸਿਸ ਦੀ ਗੱਲਬਾਤ ਕਰੀ ਹੈ, ਸਾਰਿਆਂ ਨਾਲੋਂ ਪਹਿਲਾਂ ਜਿਹੜਾ ਸਾਨੂੰ ਉੱਚ ਨੰਬਰ 'ਤੇ ਆਉਂਦਾ ਉਹ ਆਉਂਦਾ ਡੇਂਜਰਸ ਡਰਾਈਵਿੰਗ, ਉਸ ਤੋਂ ਬਾਅਦ ਆਉਂਦਾ ਇੰਪੇਅਰਡ ਡਰਾਈਵਿੰਗ, ਉਸ ਤੋਂ ਬਾਅਦ ਆਉਂਦਾ ਕੇਅਰਲੈਸ ਡਰਾਈਵਿੰਗ, ਉਸ ਤੋਂ ਬਾਅਦ ਆਉਂਦਾ ਡਿਸਟਰੈਕਟਿਵ ਡਰਾਈਵਿੰਗ। ਡਿਸਟਰੈਕਟਿਵ ਡਰਾਈਵਿੰਗ ਦਾ ਭਾਵ ਅਰਥ ਇਹ ਹੈ ਕਿ ਵੀ ਯੂਨੋ ਤੁਸੀਂ ਬੇਧਿਆਨੀ ਨਾਲ ਗੱਡੀ ਚਲਾ ਰਹੇ ਹੋ। बेध्यानी थोड़ी किसी किस्म की भी हो सकती है। जे कोई औरत ट्रैफिक लाइट पर खड़ी मेकअप ला रही है कि वह बेध्यानी है, या तुसी का यूनो कोई बंदा यूनो गड्डी चलांदा शेव इलैक्ट्रिक शेवर ना शेवर कर रहा है कि वह बेध्यानी है। सो यूनो इट डिपेंड्स कि भी यूनो थोड़ियां अखां किहड़े वेले जिहड़ी अपनी विंडशील्ड तो उठ के किसी होर चीज़ वल जांदियां। द मोमेंट यू डू दैट उस वेले थोड़ी डिस्ट्रैक्टेड ड्राइविंग शुरू हो जाती है। जब तुसी सपोज करो कोई चीज़ लिखनी शुरू कर दो, कोई टैक्सट करना शुरू कर दो, जां फोन चक के देखना शुरू कर दो, एज सून एज थोड़ियां अखां सामने जिहड़ियां कि विंडशील्ड ते होनी चाहीदियां ट्रैफिक वाल होनी चाहीदियां, जदों किसी गल्लों भी बेध्यानी होंदी उहनूं डिस्ट्रैक्टेड ड्राइविंग आख्या जांदा है। मान लो कोई एक औरत खड़ी है किसी पासे ते, मैं ड्राइव कर रहा, मैं उधर नूं देखना शुरू कर दिंदा, जाना मैं अगे, की उन्हें डिस्ट्रैक्टिव ड्राइविंग होवे? बिल्कुल नहीं जी। एज लोंग एज थोड़ी जी मेन थोड़ा जो मकसद है थोड़ा यूनो तुसी ध्यान थोड़ा अगे है, यस तुसी खब्बे सज्जे रियर व्यू मिरर झाकने झाकना है ताकि थोनू ऑल सराउंडिंग सरकमस्टांसिस का पता रहे। पर यूनो बेध्यानी उदो होंगी है जब तुसी अपनियां अखां यूनो इंस्टेड ऑफ सामने देखने की बजाय अपनी जी कोई थले किताब पई उहदे वल देखना शुरू कर दो, अपने फोन वल देखना शुरू कर दो, जां किसी का कोई टैक्सट आया उहदे वल तुसी यूनो नज़र मारो तो वह डिस्ट्रैक्टिव ड्राइविंग है। पर जे थोड़ा फोन प्रॉपरली इंस्टॉल्ड हैगा सामने थोड़े यूनो कौंसल के उपर, तो फिर जे तुसी यूनो हैंडलैस अपनी डिवाइस यूज कर रहे हो देयर इज नथिंग रॉन्ग विद इट एज लोंग एज प्रॉपरली इंस्टॉल्ड हैगा। तो जे कप होल्डर च पिया थले तो मैं कॉल आ रही मैं देख ली वो गलत? बिल्कुल गलत है जी। जे तुसी कप होल्डर च पिया जां थोड़ी नाल वाली सीट ते पिया ते जे वो फोन ब्लिंक करदा तां पुलिस वाला थानू ईवन उहदी भी टिकट दे सकदा जी। की वो थोड़े अगेंस्ट कोर्ट च प्रूव कर सकूगा या नहीं कर सकूगा ये तो डिपेंड करूगा भी उस दिन जज यू नो कोर्ट च कौन एक केस सुन रहा जां वो किहड़े मूड च है। पर आम तौर पर यस यू नो अगर थोड़ा फोन विद इन रीच हैगा ਤੇ ਪ੍ਰੋਪਰਲੀ ਜਿਹੜੀ ਇੰਸਟਾਲਡ ਹੈਗੀ ਆ ਆਪਣਾ ਇੰਸਟਾਲ ਉਹਦੇ ਚ ਨਹੀਂ ਹੈਗਾ ਤਾਂ ਤੁਹਾਨੂੰ ਟਿਕਟ ਦਿੱਤੀ ਜਾ ਸਕਦੀ ਹੈ। ਮੇਰੇ ਨਾਲ ਦੀ ਸੀਟ ਤੇ ਮੈਂ ਆਪਣਾ ਫੋਨ ਰੱਖਿਆ, ਮੈਨੂੰ ਮੈਸੇਜ ਆ ਗਿਆ, ਸਿਰਫ ਉਹਦੀ ਲਾਈਟ ਜਗੀ ਆ, ਮੈਂ ਮੈਸੇਜ ਪੜਿਆ ਨਹੀਂ ਨਾ ਉਹਨੂੰ ਮੈਂ ਹੱਥ ਲਾਇਆ, ਮੈਂ ਸਿਰਫ ਉਧਰ ਨਿਗਾਹ ਮਾਰੀ ਤੇ ਵਾਪਸ ਇਧਰ ਆ ਗਿਆ, ਇਹ ਵੀ ਗਲਤ? ਬਿਲਕੁਲ ਗਲਤ ਆ ਜੀ। ਇਸੇ ਲਈ ਸਾਰਿਆਂ ਨਾਲੋਂ ਸਿਆਣਪ ਵਾਲੀ ਗਲਤ ਆ ਇਹ ਹੈ ਕਿ ਵੀ ਤੁਹਾਡਾ ਫੋਨ ਯੂ ਨੋ ਉਸ ਜਗ੍ਹਾ ਤੇ ਹੋਵੇ ਜਿੱਥੇ ਤੁਹਾਡਾ ਧਿਆਨ ਨਾ ਜਾਵੇ, ਫੋਨ ਤੁਹਾਡਾ ਆਫ ਹੋਵੇ ਸਾਰਿਆਂ ਨਾਲੋਂ ਵਧੀਆ ਗੱਲ ਹੈ, ਤਾਂ ਕਿ ਤੁਸੀਂ ਬੇਧਿਆਨ ਹੋ ਹੀ ਨਾ। ਇਹਨੂੰ ਫਿਰ ਇਹਦਾ ਕੀ ਲੌਜਿਕ ਹੈ ਜਿਹੜਾ ਕੰਸੋਲ ਦੇ ਉੱਤੇ ਫਿੱਟ ਕੀਤਾ ਜਾਇਜ਼ ਆ ਤੇ ਨਾਲ ਪਿਆ ਜਾਇਜ਼ ਨਹੀਂ? ਇਹ ਇਹਦਾ ਜੀ ਸਿੰਪਲ ਲੌਜਿਕ ਹੈ, ਜਿਵੇਂ ਤੁਸੀਂ ਸਾਹਮਣੇ ਤੁਹਾਡੇ ਸਪੈਡੋਮੀਟਰ ਹੈਗਾ, ਤੁਸੀਂ ਯੂ ਨੋ ਦੇਖ ਸਕਦੇ ਹੋ ਤੁਹਾਡੀ ਕਾਰ 'ਚ ਕਿੰਨੀ ਗੈਸ ਰਹਿ ਗਈ ਆ, ਤੁਹਾਡੇ ਆਰ ਪੀ ਐਮ ਕਿੰਨੇ ਹੈ, ਤੁਹਾਡਾ ਜਦ ਤੁਸੀਂ ਉਹ ਮਲਟੀ ਫੰਕਸ਼ਨਲ ਤੁਹਾਡੀ ਅੱਖ ਕਰ ਰਹੀ ਹੈ ਤਾਂ ਤੁਸੀਂ ਸਾਹਮਣੇ ਵੀ ਦੇਖ ਰਹੇ ਹੋ ਅਤੇ ਨਾਲ ਤੁਸੀਂ ਦੂਜੀ ਚੀਜ਼ ਨੂੰ ਵੀ ਦੇਖ ਰਹੇ ਹੋ, ਪਰ ਜਦ ਤੁਹਾਡੀ ਅੱਖ ਸੱਜੇ ਪਾਸੇ ਨੂੰ ਜਾਣੀ ਹੈ ਤਾਂ ਤੁਸੀਂ ਉਸ ਵੇਲੇ ਸੜਕ ਤੋਂ ਬੇਧਿਆਨੇ ਹੋ ਜਾਣਾ। ਉਹਦੇ ਉੱਤੇ ਮੈਪ ਦੇਖਣਾ ਜਾਇਜ਼ ਆ ਤੇ ਜੇ ਉੱਥੇ ਮੈਸੇਜ ਆ ਗਿਆ ਬੰਦਾ ਉਹਦੇ ਵੱਲ ਨੂੰ ਦੇਖ ਲੈਂਦਾ ਫਿਰ ਵੀ ਜਸਟੀਫਾਈਡ? ਐਸ ਲੌਂਗ ਐਸ ਜਿਹੜਾ ਤੁਹਾਡਾ ਕਾਰ ਦੀ ਜਿਹੜੀ ਸਕਰੀਨ ਪ੍ਰੋਪਰ ਹੈਗੀ ਹੈ ਜਿਹੜੀ ਮੈਨੂਫੈਕਚਰ ਵੱਲੋਂ ਆਈ ਹੈ ਉਹਦੇ ਉੱਪਰ ਤੁਸੀਂ ਅਗਰ ਗੂਗਲ ਮੈਪ ਦੇਖਦੇ ਹੋ ਜਾਂ ਤੁਹਾਡਾ ਕੋਈ ਮੈਸੇਜ ਆਉਂਦਾ ਉਹ ਤੁਸੀਂ ਯੂ ਨੋ ਦੇਖ ਸਕਦੇ ਹੋ, ਦੇਰ ਇਜ਼ ਨਥਿੰਗ ਰੋਂਗ ਵਿਦ ਇਟ। ਦ ਬੋਟਮ ਲਾਈਨ ਇਜ਼ ਕਿ ਵੀ ਤੁਸੀਂ ਆਪਣੇ ਆਪ ਨੂੰ ਜਾਂ ਕਿਸੇ ਹੋਰ ਨੂੰ ਖਤਰੇ 'ਚ ਨਹੀਂ ਪਾ ਸਕਦੇ, ਸਿਰਫ ਇੱਕ ਮੋਮੈਂਟਰੀ ਲੈਪਸ ਆਫ ਟੈਂਸ਼ਨ ਲਈ ਜੀ। ਮੰਨ ਲਓ ਇੱਕ ਜਿਹੜੀ ਇੰਸਟਾਲ ਸਕਰੀਨ ਹੁੰਦੀ ਹੈ ਕਈ ਵਾਰੀ ਫੋਨ ਉਹਦੇ ਨਾਲ ਕਨੈਕਟ ਕਰਨਾ ਪੈਂਦਾ ਤੁਹਾਨੂੰ ਵਾਇਰ ਦੇ ਨਾਲ, ਫਿਰ ਉਹਦੇ 'ਤੇ ਮੈਪ ਜਾਂ ਸਾਰਾ ਕੁਛ ਐਕਟੀਵੇਟ ਹੁੰਦਾ, ਉਹ ਪਿਆ ਹੁਣ ਤੁਹਾਡੇ ਕੱਪ ਹੋਲਡਰ 'ਚ ਜਾਂ ਥੱਲੇ ਹੈ ਪਰ ਦੇਖ ਤੁਸੀਂ ਸਕਰੀਨ ਰਹੇ ਆ, ਇਹਨੂੰ ਠੀਕ ਮੰਨਿਆ ਜਾਊਗਾ? ਇਹਨੂੰ ਠੀਕ ਮੰਨਿਆ ਜਾਊਗਾ ਜੀ, ਕਿਉਂਕਿ ਤੁਸੀਂ ਤੁਹਾਡੀ ਜਿਹੜੀ ਮੇਨ ਅਟੈਂਸ਼ਨ ਆ ਉਹ ਸਕਰੀਨ 'ਤੇ ਹੈ, ਨਾਟ ਵੀ ਤੁਹਾਡੀ ਫੋਨ ਨੂੰ ਤੁਸੀਂ ਚੱਕ ਰਹੇ ਹੋ ਜਾਂ ਫੋਨ ਵੱਲ ਧਿਆਨ ਦੇ ਰਹੇ ਹੋ। ਰੀਚ ਚੋਂ ਬਾਹਰ ਹੋਣਾ ਚਾਹੀਦਾ ਫੋਨ, ਤੁਹਾਡੇ ਨੇੜੇ ਇੱਥੇ ਨਹੀਂ ਹੋਣਾ ਚਾਹੀਦਾ, ਰੀਚ ਚੋਂ ਬਾਹਰ ਮਤਲਬ ਸੀਟ 'ਤੇ ਵੀ ਨਹੀਂ
ਕੀ ਗਲੋਵ ਬਾਕਸ ਦੇ ਵਿੱਚ ਹੋਣਾ ਚਾਹੀਦਾ ਫਿਰ ਇਹਨੂੰ ਵਰਤਣਾ ਹੀ ਨਹੀਂ ਚਾਹੀਦਾ ਯੂ ਨੋ ਜਿਹੜੀ ਆਪਣੀ ਅਰਜ਼ ਹੈ ਆਪਣੀ ਦਿਲ ਦੀ ਤਮੰਨਾ ਐਵਰੀ ਸੈਕਿੰਡ ਆਪਾਂ ਦੁਨੀਆ ਨਾਲ ਕਨੈਕਟ ਰਹਿਣਾ ਚਾਹੁੰਦੇ ਹਾਂ ਉਹਦੇ ਤੋਂ ਆਪਾਂ ਨੂੰ ਗਰੇਜ਼ ਕਰਨਾ ਪਊਗਾ ਉਹ ਇਸ ਕਰਕੇ ਕਿ ਵੀ ਤੁਹਾਡੀ ਅਤੇ ਹੋਰ ਲੋਕਾਂ ਦੀ ਜ਼ਿੰਦਗੀ ਸੜਕਾਂ 'ਤੇ ਬਹੁਤ ਕੀਮਤੀ ਹੈ ਉਹਨੂੰ ਬਚਾਉਣਾ ਤੁਹਾਡਾ ਫਰਜ਼ ਵੀ ਹੈ ਲੀਗਲ ਡਿਊਟੀ ਵੀ ਹੈ ਅਤੇ ਨੈਤਿਕ ਫਰਜ਼ ਵੀ ਹੈ ਅਤੇ ਇੱਕ ਸਮੇਂ ਦੱਸੋ ਜਿਹੜੀ ਕੌਫੀ ਪੀਂਦੇ ਹਾਂ ਅਸੀਂ ਜਾਂ ਕੁਛ ਖਾਂਦੇ ਹਾਂ ਉਹ ਠੀਕ ਹੈ ਯੂ ਨੋ ਦੇਖਿਆ ਜਾਵੇ ਤਾਂ ਉਹ ਵੀ ਡਿਸਟ੍ਰੈਕਟਿਡ ਡਰਾਈਵਿੰਗ ਦੀ ਭਾਸ਼ਾ 'ਚ ਅਧੀਨ ਆ ਸਕਦਾ ਪਰ ਕੀ ਪੁਲਿਸ ਵਾਲੇ ਜੇ ਤੁਸੀਂ ਟਿਮ ਹੋਟਨ ਦਾ ਕੌਫੀ ਦਾ ਕੱਪ ਪੀ ਰਹੇ ਹੋ ਜਾਂ ਮੈਕਡੋਨਲਡ ਦਾ ਬਰਗਰ ਖਾ ਰਹੇ ਹੋ ਜਾਂ ਗੱਡੀ ਚਲਾ ਰਹੇ ਹੋ ਕੀ ਉਹ ਤੁਹਾਨੂੰ ਟਿਕਟ ਦਊਗਾ ਜਾਂ ਨਹੀਂ ਦਊਗਾ ਇਹ ਤਾਂ ਖੈਰ ਆਫਿਸਰ 'ਤੇ ਡਿਪੈਂਡ ਕਰਦਾ ਪਰ ਯੈਸ ਉਹ ਡਿਸਟ੍ਰੈਕਟਿਡ ਡਰਾਈਵਿੰਗ ਦੀ ਯੂ ਨੋ ਜਿਹੜੀ ਡੈਫੀਨੇਸ਼ਨ ਆ ਉਹਦੇ ਅਧੀਨ ਆ ਸਕਦਾ ਜੀ ਮਤਲਬ ਜੇ ਮੈਂ ਕੌਫੀ ਪੀ ਰਿਹਾ ਜਾਂਦਾ ਜਾਂਦਾ ਤਾਂ ਮੈਨੂੰ ਟਿਕਟ ਦਿੱਤੀ ਜਾ ਸਕਦੀ ਹੈ 100% ਦਿੱਤੀ ਜਾ ਸਕਦੀ ਹੈ ਜੀ ਕੀ ਪੁਲਿਸ ਵਾਲਾ ਉਸ ਵੇਲੇ ਉਹ ਟ੍ਰੈਫਿਕ ਲਾਜ਼ ਇਨਫੋਰਸ ਕਰਦਾ ਜਾਂ ਨਹੀਂ ਕਰਦਾ ਇਹ ਤਾਂ ਡਿਪੈਂਡ ਕਰਦਾ ਵੀ ਉਹਦੇ ਕੋਲ ਟਾਈਮ ਕਿੰਨਾ ਉਸ ਵੇਲੇ ਪਰ ਮੋਸਟ ਆਫ ਦਾ ਟਾਈਮ ਪੁਲਿਸ ਵਾਲੇ ਯੂ ਨੋ ਇਹਨਾਂ ਛੋਟੇ ਮੋਟੇ ਗੱਲਾਂ ਨੂੰ ਇਗਨੋਰ ਕਰ ਦਿੰਦੇ ਹੈ ਪਰ ਜੇ ਤੁਸੀਂ ਟੈਕਨੀਕਲੀ ਪੁੱਛੋ ਵੀ ਤੁਹਾਡਾ ਯੂ ਨੋ ਤੁਰੇ ਜਾਂਦਾ ਹੈ ਕੌਫੀ ਪੀਣਾ ਜਾਂ ਮੇਕਅਪ ਲਾਉਣਾ ਜਾਂ ਆਪਣੇ ਆਪ ਨੂੰ ਯੂ ਨੋ ਕੀ ਨਾਮ ਹੈ ਸ਼ੇਵ ਕਰਨੀ ਵਗੈਰਾ ਇਹੋ ਜਿਹੀਆਂ ਗੱਲਾਂ ਬਾਤਾਂ ਗਤਵਿਧੀਆਂ ਇਹ ਸਾਰੀਆਂ ਡਿਸਟ੍ਰੈਕਟਿਡ ਡਰਾਈਵਿੰਗ ਦੀ ਪਰਿਭਾਸ਼ਾ ਦੇ ਅਧੀਨ ਆਉਂਦੀਆਂ ਜੀ ਜਿੱਦਾਂ ਫਿਲਹਾਲ ਕਿ ਹੁੰਦੇ ਆ ਕਿ ਛੋਟੇ